ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਮੇਰਾ ਨਾਮ ਦਲਜੀਤ ਸਿੰਘ, ਪਿੰਡ ਚੂਚ ਕਮਿੰਡ, ਤਹਿਸੀਲ ਜੀਰਾ, ਡਿਸਟ੍ਰਿਕਟ ਮੋਗਾ। ਮੈਂ ਆਪਣੇ ਖੇਤ ਦੇ ਵਿੱਚ ਸ੍ਰੀ ਕੰਪਨੀ ਦਾ 424 ਬਾਸਪਤੀ ਦਾ ਬੀਜ ਲਗਾਇਆ ਸੀ, ਜੋ ਕਿ ਮੈਂ ਦੀਪ ਖੇਤੀ ਸਟੋਰ ਜੀਰਾ ਤੋਂ ਐਜ਼ ਆ ਡੈਮੋ ਦੇ ਰੂਪ ਵਿੱਚ ਲਿਆਂਦਾ ਸੀ। ਇਹਦਾ ਰਿਜ਼ਲਟ ਬਹੁਤ ਵਧੀਆ ਰਿਹਾ। ਇਸ ਨੂੰ ਅੱਜ ਲੱਗੇ ਹੋਏ 118 ਦਿਨ ਹੋ ਚੁੱਕੇ ਹਨ, ਜੋ ਕਿ ਕਟਾਈ ਲਈ ਬਿਲਕੁਲ ਤਿਆਰ ਹੈ। ਇਹਦੇ ਵਿੱਚ ਸਿਰਫ 2.5 ਗੱਟੇ ਯੂਰੀਆ ਦੇ ਪਾਏ ਆ ਅਤੇ 1 ਤੇਲੇ ਦੀ ਸਪਰੇਅ, ਜਿਹਦੇ ਨਾਲ ਇਹਦਾ ਰਿਜ਼ਲਟ ਕਾਫੀ ਵਧੀਆ ਲੱਗਾ ਅਤੇ ਬਿਮਾਰੀ ਤੋਂ ਕਾਫੀ ਰਾਹਤ ਰਹੀ। ਮੈਂ ਸਾਰੇ ਕਿਸਾਨ ਵੀਰਾਂ ਨੂੰ ਕਹੂੰਗਾ ਕਿ ਇਹਦਾ ਵੱਧ ਤੋਂ ਵੱਧ ਲਗਾਇਆ ਜਾਵੇ ਬੀਜ ਨੂੰ, ਤਾਂ ਕਿ ਆਪਾਂ ਵੱਧ ਤੋਂ ਵੱਧ ਲਾਭ ਉਠਾ ਸਕੀਏ। ਹੁਣ ਮੈਂ ਸਾਰੇ ਕਿਸਾਨ ਵੀਰਾਂ ਨੂੰ ਇਹਦਾ ਰਿਜ਼ਲਟ ਵੀ ਦਿਖਾਉਣਾ ਚਾਹੂੰਗਾ ਕਿ ਇਹਦੀ ਬੱਲੀ ਬਹੁਤ ਲੰਮੀ ਆ, ਜਿਹਨੂੰ ਕਿ 150 ਦੇ ਕਰੀਬ ਦਾਣਾ ਲੱਗਿਆ ਹੋਇਆ ਹੈ ਅਤੇ ਬਿਮਾਰੀ ਤੋਂ ਰਹਿਤ। ਮੈਂ ਸਾਰੇ ਕਿਸਾਨ ਵੀਰਾਂ ਨੂੰ ਕਹੂੰਗਾ ਕਿ ਇਹਦਾ ਵੱਧ ਤੋਂ ਵੱਧ ਉਪਯੋਗ ਕੀਤਾ ਜਾਵੇ ਤਾਂ ਕਿ ਆਪਾਂ ਵੱਧ ਤੋਂ ਵੱਧ ਲਾਭ ਉਠਾ ਸਕੀਏ। तो किसान ब्यूरो, अभी आपने देखा कि फार्मर का नाम है दलजीत सिंह, पिंड जो है चुक जीरा, चूचक विंड जीरा, तहसील जीरा, डिस्ट्रिक्ट मोगा। तो बीर जी ने जो है अपने खेत में जो है ये बासमती लगाया हुआ है, श्री सीड कंपनी का जो है श्री 424 डेमो का नाम है। तो आपने सुना इनकी जुबानी जो है कि क्या क्या खाद, क्या पानी, क्या कीड़े मार दवा का स्प्रे किया है, तो सारा कुछ बहुत अच्छे से इन्होंने इस वैरायटी का ख्याल रखा है, सेवा की है। तो एक बार आपको जो है अपने जो है दलजीत जी के पास लेकर चलते हैं। दलजीत जी, सत श्री अकाल। तो दलजीत जी, कैसा लगा आपको ये वैरायटी? वैरायटी बहुत बढ़िया लगी रही। ਸਭ ਤੋਂ ਚੰਗੀ ਗੱਲ ਇਹ ਆ ਕਿ ਪੱਕਣ ਦੇ ਵਿੱਚ ਛੇਤੀ, ਸਿਰਫ 120 ਦਿਨ ਦੀ ਫਸਲ ਆ ਅਤੇ ਜਿਸ ਨੂੰ ਦੇਖ ਕੇ ਲੱਗ ਰਿਹਾ ਕਿ ਝਾੜ ਵੀ ਬਹੁਤ ਵਧੀਆ ਰਹੂਗਾ। ਬਾਜ਼ਾਰ ਮੇ ਰੇਟ ਕਿਆ ਲੱਗ ਰਿਹਾ ਹੈ ਕਿ ਆਪਕੋ ਮਿਲੇਗਾ? ਮੰਨ ਕੇ ਚਲੋ ਜਿਹੜੀ ਦੂਸਰੀ ਵੈਰਾਇਟੀ 1509 ਆ ਜੀ, 9226 ਨਵੀਂ ਕਿਸਮ ਆਈ ਆ, 3500 ਤਕਰੀਬ ਉਹਦਾ ਰੇਟ ਚੱਲ ਰਿਹਾ ਤੇ ਉਸ ਤੋਂ ਦਾਣਾ ਵੀ ਇਹਦਾ ਲੰਮਾ ਅਤੇ ਚੌਲ ਵੀ ਵਧੀਆ ਵੇਖਣ ਲੱਗ ਰਿਹਾ। ਉਮੀਦ ਆ ਕਿ ਉਹਨਾਂ ਨਾਲ ਜ਼ਿਆਦਾ ਰੇਟ ਮਿਲੂਗਾ ਆਪਾਂ। ਤੋ ਉਮੀਦ ਹੈ ਕਿ ਅੱਛਾ ਰੇਟ ਮਿਲੇਗਾ। और इसकी कटाई कब करोगे आप? कटाई कल कर रहे हैं सर। कल इसकी ये कटाई कर रहे हैं। कटाई के बाद मंडी में जब ये बेचने के लिए जाएंगे तो इसके इल्ड का पता चलेगा। तो इल्ड का जब पता चलेगा तो फार्मर से मैं इल्ड का भी जो है आपको बताऊंगा कि कितना इल्ड इसका आ रहा है। दूसरी चीज कि 120 दिन में तैयार है, लगभग जो है 250 दाने, 250 से 300 दाने एक बल्ली के अंदर है जो हमने काउंटिंग किया है। दूसरी चीज, एक बराबर बूटा है, कोई किसी प्रकार की मिक्सिंग नहीं है, अच्छी हाइट है। दलजीत से आपने सारी जो है चीज की बयास सुनी जो है, तो नजदीक जो है अपनी नियर जो मार्केट है वो जीरा है, वहां से तकरीबन 10 किलोमीटर दूर जो है फिरोजपुर रोड पे ये गांव है। तो दलजीत जी ने अपने खेत में ये डेमो लगाया, लगा के कितना खुश है, एक बार और मिलते हैं आप, कितना मतलब आपको खुशी है इस वैरायटी को? ਇਹਦੇ ਲਈ ਖੁਸ਼ੀ ਤਾਂ ਸਭ ਤੋਂ ਵੱਡੀ ਇਹ ਚੀਜ਼ ਹੈ ਕਿ ਇਹ ਛੇਤੀ ਕਟਾਈ ਹੋ ਜੂ ਅਤੇ ਜਿਹੜੀ ਆਪਾਂ ਕਣਕ ਵੀ ਲਾਉਣੀ ਆ ਉਹ ਪੂਰੇ ਟਾਈਮ ਤੇ ਲੱਗ ਜੂ, ਨਹੀਂ ਤਾਂ ਪਿਛਲੀ ਵਾਰੀ ਅਸੀਂ 11-21 ਬੀਜ ਲਗਾਇਆ ਸੀ। ਤੋ ਕਮ ਸਮੇਂ ਮੇ ਫਸਲ ਤਿਆਰ ਹੋ ਰਹੀ ਹੈ, ਮੁਨਾਫਾ ਫਾਰਮਰ ਕੋ ਜਲਦੀ ਜੋ ਹੈ ਅਗਲੀ ਫਸਲ ਲਗਾਉਣ ਕੇ ਲਈ ਸਮੇਂ ਵੀ ਮਿਲ ਰਹਾ ਹੈ। ਤੋ ਮੈਂ ਔਰ ਦਲਜੀਤ ਜੀ ਆਪਣੇ ਸਭੀ ਕਿਸਾਨ ਵੀਰੋ ਕੋ ਇੱਕ ਵਾਰ ਸਤਿ ਸ਼੍ਰੀ ਅਕਾਲ। ਉਥੋਂ ਕੱਟ ਦੇਣਾ ਕਰਦੇ ਰੋਕਤੀ ਸੀ।